ਸਤਿ ਸ਼੍ਰੀ ਅਕਾਲ ਦਰਸ਼ਕੋ। ਅੱਜ ਦਾ ਸਾਡੀ ਚਰਚਾ ਦਾ ਵਿਸ਼ਾ ਯੂਨੀਵਰਸਲ ਸਕਰੀਨਿੰਗ ਹੈ। ਯੂਨੀਵਰਸਲ ਸਕਰੀਨਿੰਗ ਦਾ ਭਾਵ ਹੈ ਕਿ ਪ੍ਰੈਗਨੈਂਸੀ ਵਿੱਚ ਹਰ ਇੱਕ ਪ੍ਰੈਗਨੈਂਸੀ 'ਤੇ ਸਾਨੂੰ ਇਹ ਡਰ ਹੁੰਦਾ ਹੈ ਕਿ ਬੱਚੇ ਨੂੰ ਕਿਸੇ ਤਰ੍ਹਾਂ ਦੇ ਸਿੰਡਰੋਮ ਜਾਂ ਜਮਾਂਦਰੂ ਨੁਕਸ ਨਾ ਹੋਣ। ਪੁਰਾਣੇ ਟਾਈਮਸ ਵਿੱਚ ਸਮਝਿਆ ਜਾਂਦਾ ਸੀ ਕਿ ਬੱਚੇ ਵਿੱਚ ਕੋਈ ਵੀ ਜੈਨੇਟਿਕ ਸਿੰਡਰੋਮ ਜਾਂ ਕੋਈ ਜਮਾਂਦਰੂ ਨੁਕਸ ਜੋ ਹਨ ਉਹ ਏਜ ਰਿਲੇਟਡ ਹਨ, ਜਿੱਦਾਂ ਕਿ 35 ਸਾਲ ਤੋਂ ਜ਼ਿਆਦਾ ਲੇਡੀਜ਼ ਨੂੰ ਸਕਰੀਨਿੰਗ ਦੀ ਲੋੜ ਹੈ, ਪਰ ਘੱਟ ਉਮਰ ਦੀ ਲੇਡੀਜ਼ ਨੂੰ ਸਕਰੀਨਿੰਗ ਦੀ ਲੋੜ ਨਹੀਂ ਹੈ। ਪਰ ਅੱਜ ਕੱਲ੍ਹ ਦੇ ਟਾਈਮਸ ਵਿੱਚ ਇਸ ਤਰ੍ਹਾਂ ਨਹੀਂ ਹੈ। ਜਿਹੜੀ ਵੀ ਲੇਡੀ ਜਿਸ ਨੂੰ ਪ੍ਰੈਗਨੈਂਸੀ ਹੈ ਉਸ ਦੇ ਬੱਚੇ ਨੂੰ ਜਮਾਂਦਰੂ ਨੁਕਸ ਹੋਣ ਦਾ ਡਰ ਹੈ, ਔਰ ਇਸੇ ਲਈ ਅਸੀਂ ਹੁਣ ਯੂਨੀਵਰਸਲ ਸਕਰੀਨਿੰਗ ਕਰਦੇ ਹਾਂ, ਯਾਨੀ ਕਿ ਹਰ ਇੱਕ ਬੇਬੀ ਨੂੰ ਸ਼ੱਕ ਦੀ ਨਿਗਾਹ ਨਾਲ ਦੇਖਦੇ ਹਾਂ ਜਦ ਤੱਕ ਕਿ ਅਸੀਂ ਇਹ ਪ੍ਰੂਵ ਕਰ ਨਹੀਂ ਲੈਂਦੇ ਕਿ ਇਹ ਬੱਚੇ ਨੂੰ ਜਮਾਂਦਰੂ ਨੁਕਸ ਨਹੀਂ ਹੈ ਜਾਂ ਫਿਰ ਇਹ ਕੋਈ ਸਿੰਡਰੋਮ ਨਹੀਂ ਹੈ, ਤਾਂ ਕਿ ਉਹੀ ਬੱਚੇ ਜਿਹੜੇ ਜਨਮ ਤੱਕ ਪਹੁੰਚਣ ਜਿਹੜੇ ਹਰ ਤਰੀਕੇ ਨਾਲ ਵਧੀਆ ਹਨ। ਸੋ ਕਿਸੇ ਵੀ ਪ੍ਰੈਗਨੈਂਸੀ ਵਿੱਚ ਜਿਹੜੀ IVF ਨਾਲ ਹੁੰਦੀ ਹੈ ਉਹਦੇ ਵਿੱਚ ਸਾਡਾ ਸ਼ੱਕ ਦਾ ਦਾਇਰਾ ਹੋਰ ਵੱਧ ਜਾਂਦਾ ਹੈ, ਕਿਉਂਕਿ ਇਹ ਪੇਸ਼ੈਂਟਸ ਦੀ ਉਮਰ ਨਾਰਮਲ ਪੇਸ਼ੈਂਟਸ ਨਾਲੋਂ ਥੋੜ੍ਹੀ ਜਿਹੀ ਜ਼ਿਆਦਾ ਹੁੰਦੀ ਹੈ। ਇਹਨਾਂ ਵਿੱਚ ਕੋਈ ਨਾ ਕੋਈ ਰਿਸਕ ਫੈਕਟਰਸ ਹੁੰਦੇ ਨੇ ਜਾਂ ਕੋਮੋਰਬਿਡਿਟੀਜ਼ ਹੁੰਦੀਆਂ ਨੇ, ਜਿੱਦਾਂ ਇਹ ਡਾਇਬਟਿਕ ਹੋ ਸਕਦੇ ਹੈ ਜਾਂ ਇਹਨਾਂ ਦਾ BP ਵੱਧਦਾ ਹੋ ਸਕਦਾ ਹੈ ਜਾਂ ਕਿਸੇ ਤਰ੍ਹਾਂ ਦੀਆਂ ਦਵਾਈਆਂ ਲੈ ਰਹੇ ਹੋ ਸਕਦੇ ਹੈ, ਜਾਂ ਫਿਰ ਇਹਨਾਂ ਨੇ ਬਹੁਤ ਹੀ ਦਿੱਕਤਾਂ ਨਾਲ ਪ੍ਰੈਗਨੈਂਸੀ ਅਚੀਵ ਕੀਤੀ ਹੁੰਦੀ ਹੈ। ਸੋ ਇਹਨਾਂ ਦੇ ਕੇਸਿਸ ਵਿੱਚ ਅਸੀਂ ਹੋਰ ਵੀ ਵਿਜੀਲੈਂਸ ਨਾਲ ਸਕਰੀਨਿੰਗ ਕਰਦੇ ਹਾਂ। ਸੋ ਜਦੋਂ ਵੀ ਪ੍ਰੈਗਨੈਂਸੀ ਹੁੰਦੀ ਹੈ ਤਾਂ ਜਦੋਂ ਪ੍ਰੈਗਨੈਂਸੀ ਦਾ ਪਤਾ ਚੱਲਦਾ ਹੈ ਤਾਂ ਇਹ ਲਾਸਟ ਡੇਟ ਆਫ ਮੈਂਸਟਰੂਅਲ ਪੀਰੀਅਡ ਤੋਂ ਜਦੋਂ 1 ਹਫ਼ਤਾ ਮਿਸ ਹੋ ਜਾਂਦਾ ਹੈ ਤਾਂ ਪਤਾ ਲੱਗਦਾ ਹੈ ਕਿ ਪ੍ਰੈਗਨੈਂਸੀ ਹੈ। ਸੋ ਪ੍ਰੈਗਨੈਂਸੀ ਦੇ ਹੋਣ ਤੋਂ ਬਾਅਦ ਪਹਿਲਾ ਸਕੈਨ ਜਿਹੜਾ ਹੈ ਉਹ 6 ਹਫ਼ਤੇ 'ਤੇ ਹੁੰਦਾ ਹੈ। 6 ਤੋਂ 7 ਹਫ਼ਤੇ 'ਤੇ ਸਕੈਨ ਕਰਨ ਦਾ ਆਈਡੀਆ ਇਹ ਹੁੰਦਾ ਹੈ ਕਿ ਪਤਾ ਲੱਗ ਸਕੇ ਕਿ ਪ੍ਰੈਗਨੈਂਸੀ ਜਿਹੜੀ ਹੈ ਉਹ ਬੱਚੇਦਾਨੀ ਦੇ ਅੰਦਰ ਹੈ ਔਰ ਇਹਦੇ ਵਿੱਚ ਹਾਰਟ ਬੀਟ ਠੀਕ ਹੈ, ਔਰ ਹੋਰ ਕੁਝ 2-3 ਸਟਰਕਚਰਸ ਜਿੱਦਾਂ ਕਿ ਯੋਗ ਸੈਕ ਔਰ ਜਿਹੜਾ ਕੋਰੀਓਡੈਸੀਡੁਅਲ ਰਿਐਕਸ਼ਨ ਹੈ, ਯਾਨੀ ਕਿ ਜਿੱਥੇ ਪ੍ਰੈਗਨੈਂਸੀ ਬੱਚੇਦਾਨੀ ਨਾਲ ਜੁੜੀ ਹੋਈ ਹੈ ਉਸ ਦੀ ਜਿਹੜੀ ਅਲਟਰਾਸਾਊਂਡ ਦੇ ਹਿਸਾਬ ਨਾਲ ਅਸੀਂ ਚਿੱਟਾਪਨ ਦੇਖਦੇ ਹਾਂ ਕਿ ਇਹ ਪ੍ਰੈਗਨੈਂਸੀ ਕੀ ਵਾਕਈ ਨਾਰਮਲ ਹੈ ਕਿ ਨਹੀਂ ਹੈ। ਹਾਰਟ ਬੀਟ ਦਾ ਜਿਹੜਾ ਹੈਗਾ ਹੋਣਾ ਇੱਕ ਬਹੁਤ ਰੀਅਸ਼ੋਰਿੰਗ ਸਾਈਨ ਹੈ, ਔਰ ਇਸ ਤੋਂ ਸਾਨੂੰ ਪਤਾ ਚੱਲਦਾ ਹੈ ਕਿ ਹਾਂ ਸਾਰਾ ਕੁਝ ਠੀਕ ਹੈ, ਅਸੀਂ ਹੁਣ ਅੱਗੇ ਚੱਲ ਸਕਦੇ ਹਾਂ। ਨੈਕਸਟ ਜਿਹੜਾ ਸਕੈਨ ਹੈ ਉਹ 11 to 13 ਵੀਕਸ ਦੇ ਵਿੱਚ ਹੁੰਦਾ ਹੈ, ਜਿਹਨੂੰ ਅਸੀਂ ਐਂਟੀ ਸਕੈਨ ਕਹਿੰਦੇ ਹਾਂ। ਹੁਣ ਐਂਟੀ ਸਕੈਨ ਦਾ ਮਤਲਬ ਹੈ ਕਿ ਨਿਊਕਲ ਟਰਾਂਸਲੂਸੈਂਸੀ। ਇਹ ਇੱਕ ਟਰਾਂਸਪੇਰੈਂਟ ਜਿਹੀ ਸ਼ੀਟ ਹੁੰਦੀ ਹੈ ਜਿਹੜੀ ਬੱਚੇ ਦੇ ਗਰਦਨ ਦੇ ਪਿੱਛੇ ਹੁੰਦੀ ਹੈ। ਕੁਝ ਐਕਸਪਰਟ ਡਾਕਟਰ ਹੀ ਇਹਨੂੰ ਕਰ ਸਕਦੇ ਹੈ, ਔਰ ਇਸ ਦਾ ਜਿਹੜਾ ਮਾਪ ਹੈ ਉਹ 2 ਮਿਲੀਮੀਟਰ ਤੋਂ ਘੱਟ ਹੋਣਾ ਚਾਹੀਦਾ ਹੈ। ਇਸੇ ਟਾਈਮ 'ਤੇ ਹੀ ਨਾਲ ਇੱਕ ਟੈਸਟ ਹੁੰਦਾ ਹੈ ਜਿਹਨੂੰ ਅਸੀਂ ਡਬਲ ਮਾਰਕਰ ਕਹਿੰਦੇ ਹਾਂ। ਸੋ ਇਹ ਜਿਹੜਾ ਪਹਿਲਾ ਸਕਰੀਨਿੰਗ ਦਾ ਦਾਇਰਾ ਹੈ 11 ਤੋਂ 13 ਹਫ਼ਤੇ ਦੇ ਵਿੱਚ, ਜਿਹਦੇ ਵਿੱਚ ਨਿਊਕਲ ਟਰਾਂਸਲੂਸੈਂਸੀ ਇਸ ਦੇ ਨਾਲ ਡਬਲ ਮਾਰਕਰ ਦਾ ਟੈਸਟ, ਇਹ ਸਾਨੂੰ ਇੱਕ ਰਿਸਕ ਕੈਲਕੂਲੇਟ ਕਰਕੇ ਦੱਸਦੇ ਹਨ ਕਿ ਬੱਚੇ ਨੂੰ ਜਮਾਂਦਰੂ ਨੁਕਸ ਹੈ ਜਾਂ ਨਹੀਂ ਹੈ। ਇਸ ਤਰ੍ਹਾਂ ਨਹੀਂ ਦੱਸਦੇ, ਇਸ ਤਰ੍ਹਾਂ ਦੱਸਦੇ ਹਨ ਕਿ ਬੱਚੇ ਵਿੱਚ ਜਮਾਂਦਰੂ ਨੁਕਸ 1/, ਕਿੰਨੇ ਬੱਚਿਆਂ ਵਿੱਚ ਹੋ ਸਕਦਾ ਹੈ। ਫੋਰ ਐਗਜ਼ਾਮਪਲ, ਜੇ ਇਸ ਵਿੱਚ ਦੱਸਿਆ ਜਾਂਦਾ ਹੈ ਕਿ ਬੱਚੇ ਵਿੱਚ ਜਮਾਂਦਰੂ ਨੁਕਸ ਲੈਸ ਦੈਨ 1 in 10,000 ਹੈ, ਇਸ ਦਾ ਮਤਲਬ ਹੈ ਕਿ 1 in 10,000 ਬੱਚੇ ਵਿੱਚੋਂ ਕੋਈ ਵੀ ਇੱਕ ਬੱਚੇ ਨੂੰ ਜਮਾਂਦਰੂ ਨੁਕਸ ਹੋ ਸਕਦਾ ਹੈ, ਜਿਸ ਦਾ ਇੰਸੀਡੈਂਸ ਕਾਫੀ ਘੱਟ ਹੈ ਅਤੇ ਸਾਨੂੰ ਫਰਦਰ ਟੈਸਟਿੰਗ ਕਰਨ ਦੀ ਲੋੜ ਨਹੀਂ ਹੁੰਦੀ। ਇਹ ਕੁਝ ਬਹੁਤ ਕਾਮਨ ਸਿੰਡਰੋਮ ਜਿਹੜੇ ਪਾਏ ਜਾਂਦੇ ਹਨ, ਜਿੱਦਾਂ ਕਿ ਟ੍ਰਾਈਸੋਮੀ 21 ਜਾਂ ਫਿਰ ਡਾਊਨ ਸਿੰਡਰੋਮ, ਟ੍ਰਾਈਸੋਮੀ 18 ਔਰ ਟ੍ਰਾਈਸੋਮੀ 13, ਜਿਹੜੇ ਕੁਝ ਕ੍ਰੋਮੋਸੋਮਸ ਨੇ। ਟ੍ਰਾਈਸੋਮੀ ਦਾ ਮਤਲਬ ਹੈ ਇਸ ਕ੍ਰੋਮੋਸੋਮ ਦਾ 3 ਨੰਬਰ ਵਿੱਚ ਹੋਣਾ, ਜਿਹੜਾ ਨਾਰਮਲੀ 2 ਨੰਬਰ ਵਿੱਚ ਹੁੰਦਾ ਹੈ। ਇਹਨਾਂ ਸਿੰਡਰੋਮਸ ਦੇ ਬਾਰੇ ਵਿੱਚ ਰਿਸਕ ਦੱਸਿਆ ਜਾਂਦਾ ਹੈ ਜਿਹੜਾ 1 in ਲੈਸ ਦੈਨ 10,000 ਤੋਂ ਘੱਟ ਹੋਵੇ, ਤਾਂ ਇਸ ਦਾ ਮਤਲਬ ਹੈ ਕਿ ਇਹ ਪ੍ਰੈਗਨੈਂਸੀ ਨਾਰਮਲ ਹੈ। ਮਗਰ ਫਿਰ ਵੀ ਇੱਦਾਂ ਫੁੱਲ ਪ੍ਰੂਫ ਮੈਥਡ ਨਾਲ ਨਹੀਂ ਕਿਹਾ ਜਾ ਸਕਦਾ ਕਿ ਹਾਂ ਇਹ ਪ੍ਰੈਗਨੈਂਸੀ ਬਿਲਕੁਲ ਫੁੱਲ ਪ੍ਰੂਫ ਹੈ। ਕਦੇ ਵੀ ਰਿਸਕ 0 ਨਹੀਂ ਆਉਂਦਾ, ਮਗਰ ਇਹ ਰਿਸਕ ਜਿਹੜਾ ਹੈਗਾ ਇਹ ਵੱਧਦਾ ਵੀ ਜਾ ਸਕਦਾ ਹੈ। ਜਿੱਦਾਂ ਕਿ 1 in 250 ਤੋਂ ਜ਼ਿਆਦਾ ਰਿਸਕ ਹੋਵੇ ਤਾਂ ਅਸੀਂ ਕਾਫੀ ਵਿਜੀਲੈਂਟ ਹੋ ਜਾਂਦੇ ਹਾਂ ਕਿ ਇਹਦਾ ਮਤਲਬ ਹੈ ਕਿ ਇਹ ਰਿਸਕ ਕੁਆਇਟ ਹਾਈ ਰਿਸਕ ਹੈ, ਔਰ ਇਹਦਾ ਮਤਲਬ ਹੋਇਆ ਕਿ 250 ਬੱਚੇ ਵਿੱਚ ਕੋਈ ਇੱਕ ਬੱਚੇ ਨੂੰ ਨੁਕਸ ਹੋ ਸਕਦਾ ਹੈ। ਇਸ ਟੈਸਟ ਦੀ ਇੰਟਰਪ੍ਰੀਟੇਸ਼ਨ ਬਹੁਤ ਇੰਪੋਰਟੈਂਟ ਹੈ, ਔਰ ਇਸ ਟੈਸਟ ਤੋਂ ਨਾ ਹੀ ਜ਼ਰੂਰਤ ਤੋਂ ਜ਼ਿਆਦਾ ਡਰਨ ਦੀ ਲੋੜ ਹੈ। ਕਈ ਵਾਰੀ ਪੇਸ਼ੈਂਟਸ ਇਸੇ ਟੈਸਟ 'ਤੇ ਇੰਨਾ ਪੈਨਿਕ ਹੋ ਜਾਂਦੇ ਹੈ। 1 in 250 ਦਾ ਮਤਲਬ ਹੈ ਕਿ ਇੱਕ ਬੱਚਾ ਐਬਨੋਰਮਲ ਹੋਏਗਾ, ਪਰ 249 ਬੱਚੇ ਨਾਰਮਲ ਵੀ ਹੋਣਗੇ। ਸੋ ਇਸ ਟੈਸਟ ਦੀ ਇੰਟਰਪ੍ਰੀਟੇਸ਼ਨ ਉਸੇ ਹਿਸਾਬ ਨਾਲ ਕਰਨੀ ਚਾਹੀਦੀ ਹੈ। ਜਦੋਂ ਡਬਲ ਮਾਰਕਰ ਤੇ ਅਲਟਰਾਸਾਊਂਡ ਤੇ ਪੇਸ਼ੈਂਟ ਦੀ ਏਜ ਨਾਲ ਕੰਬਾਈਨਡ ਰਿਸਕ ਕੈਲਕੂਲੇਟ ਕੀਤਾ ਜਾਂਦਾ ਹੈ, ਤਾਂ ਜੇ ਇਹ 1/250 ਤੋਂ ਜ਼ਿਆਦਾ ਹੁੰਦਾ ਹੈ ਤਾਂ ਸਾਨੂੰ ਇਸ ਨੂੰ ਲੈ ਕੇ ਚਿੰਤਾ ਦਾ ਵਿਸ਼ਾ ਹੈ। 1 in 250 ਤੋਂ ਲੈ ਕੇ 1 in 1000 ਤੱਕ ਜਦੋਂ ਰਿਸਕ ਹੁੰਦਾ ਹੈ ਤਾਂ ਅਸੀਂ ਇਸ ਨੂੰ ਉਸ ਪੁਆਇੰਟ ਆਫ ਟਾਈਮ 'ਤੇ ਛੱਡ ਦਿੰਦੇ ਹਾਂ ਕਿ ਇਸ ਦੀ ਫਰਦਰ ਟੈਸਟਿੰਗ ਕੀਤੀ ਜਾਏਗੀ। ਔਰ ਜੇ 1 in 1000 ਤੋਂ ਵੀ ਘੱਟ ਰਿਸਕ ਹੈ ਤਾਂ ਅਸੀਂ ਬਿਲਕੁਲ ਹੀ ਸੈਟ ਫਰੀ ਕਰ ਦਿੰਦੇ ਹਾਂ ਪੇਸ਼ੈਂਟ ਨੂੰ ਕਿ ਇਹਦੇ ਬਾਰੇ ਕੋਈ ਬਹੁਤੀ ਚਿੰਤਾ ਕਰਨ ਦੀ ਲੋੜ ਨਹੀਂ ਹੈ।
ਸੋ 1 in 250 ਤੋਂ ਜਦੋਂ ਜ਼ਿਆਦਾ ਰਿਸਕ ਹੁੰਦਾ ਹੈ ਤਾਂ ਅਸੀਂ ਇੱਕ ਫਰਦਰ ਟੈਸਟਿੰਗ ਕਰਾਉਂਦੇ ਹਾਂ, ਜਿਹਨੂੰ ਅਸੀਂ ਪ੍ਰੀਨੇਟਲ ਡਾਇਗਨੋਸਟਿਕ ਟੈਸਟਿੰਗ ਜਾਂ NIPT ਕਹਿੰਦੇ ਹਾਂ। ਇਹ NIPT ਜਿਹੜਾ ਟੈਸਟ ਹੈ, ਇਹ ਮਦਰ ਦੇ ਬਲੱਡ 'ਚੋਂ ਬੱਚੇ ਦਾ ਬਲੱਡ ਲੈ ਕੇ ਤੇ ਉਹਦੀ ਫਰਦਰ ਟੈਸਟਿੰਗ ਕਰਕੇ ਕੁਝ ਕ੍ਰੋਮੋਸੋਮਸ ਤੋਂ ਚੈੱਕ ਕਰਕੇ ਤੇ ਦੱਸ ਸਕਦਾ ਹੈ ਕਿ ਇਹ ਹਾਈ ਰਿਸਕ ਹੈ ਜਾਂ ਲੋ ਰਿਸਕ ਹੈ। ਇਸ ਟੈਸਟ ਦੇ ਹਾਈ ਰਿਸਕ ਦੱਸਣ ਦੇ ਕਾਫੀ ਮਾਇਨੇ ਹਨ, ਕਿਉਂਕਿ ਇਸ ਟੈਸਟ ਵਿੱਚ ਜੇ ਹਾਈ ਰਿਸਕ ਆਉਂਦਾ ਹੈ ਤਾਂ ਇਹ ਪੱਕਾ ਹੈ ਕਿ ਸਾਨੂੰ ਕੋਈ ਟਿਸ਼ੂ ਲੈਣਾ ਪਏਗਾ ਡਾਇਗਨੋਸਿਸ ਬਣਾਉਣ ਲਈ। ਟਿਸ਼ੂ ਦਾ ਮਤਲਬ ਹੈ ਕਿ ਸਾਨੂੰ ਬੱਚੇ ਦਾ ਨੀਂਹ ਅੰਦਰੋਂ ਕੁਝ ਪੀਸ ਲੈਣਾ ਪਏਗਾ, ਜਿਹਦਾ ਅਸੀਂ ਕ੍ਰੋਮੋਸੋਮ ਚੈੱਕ ਕਰਾਂਗੇ ਔਰ ਜਿਸ ਤੋਂ ਸਾਨੂੰ ਪਤਾ ਲੱਗੇਗਾ ਕਿ ਬੱਚੇ ਨੂੰ ਵਾਕਈ ਜਮਾਂਦਰੂ ਨੁਕਸ ਹੈ ਜਾਂ ਨਹੀਂ ਹੈ। ਸੋ ਇਹ ਜਿਹੜੇ ਹੈਗੇ ਆ, ਇੱਕ ਤਾਂ ਉਸੇ ਪੁਆਇੰਟ ਆਫ ਟਾਈਮ 'ਤੇ ਹੋ ਸਕਦਾ ਹੈ ਜਿਹਨੂੰ ਅਸੀਂ CVS ਕਹਿੰਦੇ ਆ, ਜਾਂ ਕੋਰੀਓਨਿਕ ਵਿਲਸ ਸੈਂਪਲਿੰਗ, ਯਾਨੀ ਕਿ ਬੱਚੇ ਦੀ ਔਲ ਦਾ ਥੋੜ੍ਹਾ ਜਿਹਾ ਪੀਸ ਲੈ ਕੇ ਟੈਸਟ ਕੀਤਾ ਜਾ ਸਕਦਾ ਹੈ, ਜਾਂ ਫਿਰ ਇਸ ਨੂੰ 2-3-4 ਹਫ਼ਤੇ ਤੱਕ ਵੇਟ ਕਰਕੇ ਤੇ ਐਮਨੀਓਸੈਂਟੀਸਿਸ ਕੀਤਾ ਜਾ ਸਕਦਾ ਹੈ, ਜਿਸ ਦਾ ਮਤਲਬ ਹੈ ਕਿ ਮਾਂ ਦੇ ਪੇਟ ਵਿੱਚੋਂ ਬੱਚੇ ਦੇ ਆਸ-ਪਾਸ ਜਿਹੜਾ ਪਾਣੀ ਹੈ ਉਹਦੇ ਵਿੱਚੋਂ ਟੈਸਟ ਕਰਕੇ ਉਸ ਦੇ ਸੈਲਸ ਦੇਖ ਕੇ ਤੇ ਕਨਫਰਮ ਕਰਕੇ ਹੀ ਅੱਗੇ ਫੈਸਲਾ ਲਿੱਤਾ ਜਾ ਸਕਦਾ ਹੈ ਕਿ ਇਹ ਠੀਕ ਹੈ ਜਾਂ ਨਹੀਂ ਹੈ। ਕੁਝ ਜਿਹੜੇ ਹੈਗੇ ਅਲਟਰਾਸਾਊਂਡ ਦੇ ਮਾਰਕਰ 12 ਹਫ਼ਤੇ ਤੇ ਹੁੰਦੇ ਹਨ, ਜਿਹੜੇ ਕੁਝ ਸਟਰਕਚਰਲ ਮੈਲਫਾਰਮੇਸ਼ਨਸ ਹੁੰਦੀਆਂ ਹਨ, ਜਿੱਦਾਂ ਕਿ ਐਨਐਨਕੈਫਲੀ, ਜਿਹਦੇ ਵਿੱਚ ਬੱਚਾ ਜਿਹੜਾ ਹੈਗਾ ਉਹ ਵਾਈਬਲ ਫॉर ਲਾਈਫ ਨਹੀਂ ਹੈ, ਔਰ ਇਸੇ ਸਕੈਨ ਨੂੰ ਸਿੱਧੇ ਦੇਖ ਕੇ ਵੀ ਕਿਹਾ ਜਾ ਸਕਦਾ ਹੈ ਕਿ ਹਾਂ ਇਹ ਪ੍ਰੈਗਨੈਂਸੀ ਵਧੀਆ ਨਹੀਂ ਹੈ, ਇਹਨੂੰ ਟਰਮੀਨੇਟ ਕਰ ਦਿਓ। ਐਨਐਨਕੈਫਲੀ ਤੋਂ ਭਾਵ ਹੈ ਕਿ ਬੱਚੇ ਦੀ ਜਿਹੜੀ ਖੋਪੜੀ ਜਾਂ ਸਕਲ ਹੈ ਉਹਦੀ ਐਬਸੈਂਸ ਹੁੰਦੀ ਹੀ ਨਹੀਂ ਹੈ, ਸਿੱਧਾ ਅੱਖਾਂ ਦਿਖਦੀਆਂ ਔਰ ਦਿਮਾਗ ਜਿਹੜਾ ਉਹ ਖੁੱਲ੍ਹਾ ਪਿਆ ਹੁੰਦਾ। ਸੋ ਇਸ ਤਰ੍ਹਾਂ ਦੇ ਕੁਝ ਨੁਕਸ ਨੇ ਜਿਹੜੇ ਵਾਈਬਲ ਟੂ ਲਾਈਫ ਨਹੀਂ ਨੇ, ਔਰ ਹੋਰ ਵੀ ਕੁਝ ਨੁਕਸ ਨੇ ਜਿਹੜੇ 11 to 12 ਵੀਕਸ ਵਿੱਚ ਡਾਕਟਰ ਤੁਹਾਨੂੰ ਸਿੱਧੇ ਦੱਸ ਸਕਦੇ ਹਨ ਕਿ ਹਾਂ ਇਸ ਵਿੱਚ ਅੱਗੇ ਪ੍ਰੈਗਨੈਂਸੀ ਲਿਜਾਣ ਦਾ ਕੋਈ ਫਾਇਦਾ ਨਹੀਂ ਹੈ। ਇਸ ਤੋਂ ਬਾਅਦ ਜਿਹੜਾ ਨੈਕਸਟ ਟੈਸਟ ਹੁੰਦਾ ਹੈ ਉਹ 16 to 18 ਵੀਕਸ ਔਰ 20 ਵੀਕਸ ਤੋਂ ਪਹਿਲੇ ਹੁੰਦਾ ਹੈ, ਜਿਸ ਨੂੰ ਅਸੀਂ ਲੈਵਲ 2 ਸਕੈਨ ਕਹਿੰਦੇ ਹਾਂ। ਲੈਵਲ 2 ਸਕੈਨ ਦਾ ਮਤਲਬ ਹੈ ਕਿ ਬੱਚੇ ਦੇ ਪੂਰੀ ਜਿਹੜੀ ਬਾਡੀ ਹੈ ਉਹਦੀ ਸਕਰੀਨਿੰਗ ਜਿਹੜੀ ਹੈ ਕੀਤੀ ਜਾਂਦੀ ਹੈ, ਸਿਰ ਤੋਂ ਲੈ ਕੇ ਪੈਰਾਂ ਤੱਕ ਇੱਕ ਚੀਜ਼ ਜਿਹੜੀ ਹੈਗੀ ਉਹ ਦੇਖੀ ਜਾਂਦੀ ਹੈ, ਔਰ ਇਸ ਵਿੱਚ ਕੁਝ ਮਾਰਕਰਸ ਹੁੰਦੇ ਹਨ ਜਿਹੜੇ ਸਾਨੂੰ ਹਾਈ ਰਿਸਕ ਬਾਰੇ ਦੱਸਦੇ ਹਨ। ਜਾਂ ਕਿਸੇ ਪੇਸ਼ੈਂਟ ਜਿਹਦਾ ਹਾਈ ਰਿਸਕ ਹੈ ਔਰ ਉਸ ਦੀ ਜਿਹੜੀ ਹੈਗੀ ਹੈ ਨਾਲ ਕੁਆਡਰੂਪਲ ਮਾਰਕਰ ਜਾਂ ਫਿਰ ਕੁਝ ਬਲੱਡ ਟੈਸਟ ਹੁੰਦੇ ਹਨ, ਜਿਨ੍ਹਾਂ ਤੋਂ ਇੱਕ ਰਿਸਕ ਕੈਲਕੂਲੇਟ ਹੋ ਕੇ ਦੱਸਿਆ ਜਾਂਦਾ ਹੈ ਕਿ ਇਹ ਬੇਬੀ ਜਿਹੜਾ ਹੈਗਾ ਨੋਰਮਲ ਹੈ, ਐਬਨੋਰਮਲ ਹੈ। ਪਰ ਕਿਸੇ ਵੀ ਪ੍ਰੈਗਨੈਂਸੀ ਦੀ ਟਰਮੀਨੇਸ਼ਨ ਕਰਨ ਤੋਂ ਪਹਿਲੇ 1 ਜਾਂ 2 ਡਾਕਟਰਾਂ ਦੀ ਸਲਾਹ ਜ਼ਰੂਰ ਲੈਣੀ ਚਾਹੀਦੀ ਹੈ, ਔਰ ਕਈ ਵਾਰੀ ਸਾਨੂੰ ਕਿਸੇ ਇੰਸਟੀਟਿਊਸ਼ਨ ਵਿੱਚ ਵੀ ਭੇਜਣਾ ਪੈਂਦਾ ਹੈ, ਜਿੱਦਾਂ ਕਿ ਗੰਗਾ ਰਾਮ ਵਗੈਰਾ 'ਚ, ਜਿੱਥੇ ਪੇਸ਼ੈਂਟ ਜਾ ਕੇ ਇੱਕ ਜੈਨੇਟਿਕ ਕਾਉਂਸਲਿੰਗ ਕਰਵਾ ਕੇ ਆਉਂਦਾ ਹੈ, ਜਿੱਥੇ ਸਾਡੇ ਲਈ ਵੀ ਫੈਸਲਾ ਲੈਣਾ ਮੁਸ਼ਕਿਲ ਹੁੰਦਾ ਹੈ। ਇਹ ਸਾਰੀ ਗੱਲ ਦੱਸਣ ਤੋਂ ਭਾਵ ਇਹ ਹੈ ਕਿ ਕੋਈ ਵੀ ਪ੍ਰੈਗਨੈਂਸੀ ਜਿਹਦੇ ਵਿੱਚ ਡਬਲ ਮਾਰਕਰ ਜਾਂ ਅਲਟਰਾਸਾਊਂਡ ਵਿੱਚ ਕੋਈ ਵੀ ਹਾਈ ਰਿਸਕ ਹੈ, ਇਸ ਦੀ ਪ੍ਰੈਗਨੈਂਸੀ ਨੂੰ ਟਰਮੀਨੇਟ ਕਰਨ ਤੋਂ ਪਹਿਲੇ ਇੱਕ ਟਿਸ਼ੂ ਡਾਇਗਨੋਸਿਸ ਬਣਾਉਣਾ ਬਹੁਤ ਜ਼ਰੂਰੀ ਹੈ। ਔਰ ਕੋਈ ਵੀ ਪੇਸ਼ੈਂਟ ਇਸ ਚੀਜ਼ ਨੂੰ ਲਾਈਟਲੀ ਨਹੀਂ ਲੈ ਸਕਦਾ ਕਿ ਹਾਂ ਪ੍ਰੈਗਨੈਂਸੀ ਸਾਰੀ ਠੀਕ ਹੈ। ਹਰ ਇੱਕ ਪੇਸ਼ੈਂਟ ਦੀ ਯੂਨੀਵਰਸਲ ਸਕਰੀਨਿੰਗ ਹੋਣਾ ਜ਼ਰੂਰੀ ਹੈ। ਕਿਸੇ ਦੀ ਏਜ ਘੱਟ ਹੈ, ਉਸ ਨੂੰ ਵੀ ਇਰੈਟਿਕਲੀ ਵਿੱਚ ਬੱਚੇ ਜਿਹੜੇ ਹੈਗੇ ਜਿਨ੍ਹਾਂ ਵਿੱਚ ਜਮਾਂਦਰੂ ਨੁਕਸ ਹੋਣ ਦਾ ਡਰ ਹੈ ਉਹ ਹੋ ਸਕਦੇ ਹੈ। ਬੱਚੇ ਵਿੱਚ ਜਿਹੜੇ ਜਮਾਂਦਰੂ ਨੁਕਸ ਹਨ, ਜਿਹੜੇ ਲਾਈਫ ਨੂੰ ਬਹੁਤ ਲੀਥਲ ਵੀ ਹਨ, ਉਹ ਵੀ 20 ਵੀਕਸ ਤੋਂ ਬਾਅਦ ਅਬੋਰਟ ਕਰਨੇ ਬਹੁਤ ਮੁਸ਼ਕਿਲ ਹੈ, ਕਿਉਂਕਿ ਇਹ PNDT ਦੇ ਦਾਇਰੇ ਵਿੱਚ ਆਉਂਦਾ ਹੈ, ਔਰ 20 ਵੀਕਸ ਤੋਂ ਬਾਅਦ ਪ੍ਰੈਗਨੈਂਸੀ ਦੀ ਟਰਮੀਨੇਸ਼ਨ ਜਾਂ ਪ੍ਰੈਗਨੈਂਸੀ ਨੂੰ ਜਿਹੜਾ ਅਬੋਰਟ ਕਰਨਾ ਬਹੁਤ ਮੁਸ਼ਕਿਲ ਹੋ ਜਾਂਦਾ ਹੈ। ਸੋ ਪੇਸ਼ੈਂਟਸ ਨੂੰ ਇਸ ਚੀਜ਼ ਦੀ ਜਾਣਕਾਰੀ ਹੋਣੀ ਚਾਹੀਦੀ ਹੈ ਕਿ ਜਿਹੜਾ ਪਹਿਲਾ ਸਕੈਨ, ਦੂਸਰਾ ਸਕੈਨ ਤੇ ਤੀਸਰਾ ਸਕੈਨ ਹੈ ਉਹ ਬਿਲਕੁਲ ਕਰੈਕਟ ਟਾਈਮ ਤੇ ਕੀਤਾ ਜਾਏ, ਰੈਦਰ ਦੈਨ ਕੁਝ ਪੇਸ਼ੈਂਟ ਇਸ ਚੀਜ਼ ਨੂੰ ਲਾਈਟਲੀ ਲੈ ਲੈਂਦੇ ਆ, ਔਰ ਜੇ 14 ਹਫ਼ਤੇ ਤੇ ਜਾਣਗੇ ਤੇ ਐਂਟੀ ਸਕੈਨ ਨਹੀਂ ਹੋ ਸਕਦਾ, ਜੇ 21 ਹਫ਼ਤੇ ਤੇ ਜਾਣਗੇ ਤੇ ਜੇ ਕੋਈ ਬਹੁਤ ਮੇਜਰ ਨੁਕਸ ਵੀ ਮਿਲ ਰਹੇ ਹਨ ਤਾਂ ਡਾਕਟਰ ਉਸ ਨੂੰ ਟਰਮੀਨੇਟ ਕਰਨ ਦੀ ਸਲਾਹ ਨਹੀਂ ਦੇ ਸਕਦੇ। ਸੋ ਇਹ ਆਈ ਹੋਪ ਕਿ ਇਸ ਵੀਡੀਓ ਦੇ ਮਾਧਿਅਮ ਤੋਂ ਸਾਨੂੰ ਕੁਝ ਬੇਸਿਕ ਜਾਣਕਾਰੀ ਹੋਏਗੀ। ਜੇ ਅਸੀਂ ਕੋਈ ਹੋਰ ਇਸ ਤੋਂ ਜ਼ਿਆਦਾ ਜਾਣਕਾਰੀ ਲੈਣਾ ਚਾਹੁੰਦੇ ਹਾਂ ਤਾਂ ਅਸੀਂ ਡਾਕਟਰ ਨੂੰ ਵਿਜ਼ਿਟ ਕਰ ਸਕਦੇ ਹਾਂ, ਜਾਂ ਫਿਰ ਅਸੀਂ ਇੱਕ ਡਾਕਟਰ ਦੀ ਕੰਸਲਟੇਸ਼ਨ ਕਰਵਾ ਸਕਦੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ।